ਇੱਕ ਲੰਮਾ ਹੀ ਤੁਹਾਡਾ ਜ਼ਾਇਆ ਨਹੀਂ ਕਰਨਾ ਮੈਂ ਪਹਿਲਾ ਲਫ਼ਜ਼ ਹੀ ਮੈਂ ਸਾਹਿਬ ਦਾ ਬਿਆਨ ਬਹੁ ਮਾਰਿਆ ਮੁਸਲਮਾਨਾ ਹੁਸੈਨ ਦੀ 4 ਸਾਲਾ ਬਹੁ ਮਾਰਿਆ ਮੁਸਲਮਾਨਾ ਹੁਸੈਨ ਦੀ 4 ਸਾਲਾ ਦੇਖੂੰ ਮੈਂ ਸਦਕੇ ਹੋ ਜਾਵਾਂ ਬਗਜਾਨ ਇੱਕ ਮੰਜ਼ਿਲ ਤੇ ਰੁਕਾ ਕਾਫਲਾ ਤੇ ਇੱਕ ਜ਼ਾਲਿਮ ਸਿਪਾਹੀ ਘੋੜੇ ਦੇ ਮੂੰਹ ਤੇ ਚਾਲਕ ਮਾਰਿਆ ਤੇ ਨਾਲ ਵਾਲਾ ਸਿਪਾਹੀ ਮੋਢਾ ਹਲਾ ਕੇ ਆਂਦਾ ਮਹਿਮਾਨ ਕੁਝ ਨਹੀਂ ਮਾਰੋ ਕੰਢ ਤੇ ਮਾਰੋ ਮੂੰਹ ਤੇ ਨਾ ਮਾਰੋ ਬਦਾ ਜਾਨ ਤੁਹਾਡੀ ਇੱਜ਼ਤ ਦੀ ਕਸਮ ਹੈ ਤੁਹਾਡੀ ਸੋਹਣੀ ਹਾਇ ਦੀ ਕਸਮ ਹੈ ਇਹ ਸਿਪਾਹੀ ਦੇ ਕੇ ਆਦੇ ਮੂੰਹ ਤੇ ਕਿਉਂ ਨਾ ਮਾਰੋ ਤੇ ਕੰਢ ਤੇ ਕਿਉਂ ਮਾਰੋ ਇਹ ਸਿਪਾਹੀ ਜ਼ਾਲਿਮ ਦੇ ਕੇ ਆਦੇ ਮੂੰਹ ਤੇ ਇਸ ਵਜ੍ਹਾ ਤੇ ਨਾ ਮਾਰੋ ਅਜੋ ਹਰ ਹੈਵਾਨ ਮੂੰਹ ਨਾਲ ਅੱਲਾ ਦੀ ਤਸਬੀ ਪੜਦਾ ਹੈ ਬਾਬਾ ਜਾਨ ਕੋਈ ਸ਼ੀਆ ਹੈ ਜਿਹੜਾ ਬੈਠਾ ਮਜਲਿਸ ਜਿਹਦੇ ਉਹਦੀ ਹਾਇ ਨਹੀਂ ਆਉਂਦੀ 4 ਸਾਲਾਂ ਦੇ ਹੁਸੈਨ ਦੀ ਧੀ ਉੱਠੀ ਹੈ ਸਜਾਦ ਦੇ ਕਰੀਬ ਆ ਕੇ ਆਦੀ ਹੈ ਸਜਾਦ ਤੂੰ ਸ਼ਿਮਰ ਨੂੰ ਦੱਸ ਨਾ ਮੈਂ ਮੂੰਹ ਦੇ ਨਾਲ ਅੱਲਾ ਦਾ ਕੁਰਾਨ ਪੜ੍ਹਦੀ ਹਾਂ ਸਜਾਦ ਮੇਰੇ ਮੂੰਹ ਤੇ ਮਰੇ ਰਹਿ ਸਜਾਦ ਮੇਰੇ ਮੂੰਹ ਤੇ ਮਰੇਂਦਾ ਬਲਾਉ ਨੇ ਬਾਬਾ ਬਿਸਮਿਲਾ ਕਰਾਂ ਜਿੰਦਾਨ ਉਹ ਮਿਲਾ ਬਾਬਾ ਬਿਸਮਿਲਾ ਕਰਾਂ ਨਾ ਕਰਾਂ ਬਾਬਾ ਸਜਾਦ ਤੂੰ ਜ਼ਾਲਮ ਨੂੰ ਦੱਸ ਨਾ ਆਏ ਮੇਰੇ ਮੂੰਹ ਤੇ ਨਾ ਮਾਰੇ ਸਜਾਦ ਇਹਦੇ ਹੱਥ ਬੜੇ ਭਾਰੇ ਬਾਬਾ ਸਦਕੇ ਹੋ ਜਾਵਾਂ ਬਲਜਾਨ ਜਿੰਦਾਨ ਉਹ ਮਿਲਾ ਜਦੀ ਛੱਸ ਕੋਈ ਨਹੀਂ ਕਰੀਬ ਆਇਆ ਸਜਾਦ ਦੇ ਤੇ ਵਹਿਣ ਕਰਕੇ ਆ ਗਿਆ ਹੈ ਸਜਾਦ ਸ਼ਾਮ ਵਿੱਚ ਹਵਾ ਨਹੀਂ ਘੁਲਦੀ ਰੋ ਕੱਤ ਵੱਧ ਮੰਨਿਆ ਤੇ ਰੋ ਕੇ ਆਖਿਆ ਭੈਣ ਸ਼ਾਮ ਵਿੱਚ ਹਵਾ ਘੁਲਦੀ ਏ ਮਗਰ ਸਾਨੂੰ ਨਹੀਂ ਲੱਗਦੀ ਜਿੱਥਾਂ ਆਸਾਂ ਕਹਿ ਲੈ ਇੱਥੇ ਨਹੀਂ ਲੱਗਦੀ ਉਹਨਾਂ ਸਦਕੇ ਹੋ ਜਾਵਾਂ ਤੇ ਵਹਿਣ ਕਰਕੇ ਰੋ ਰਿਹਾ ਰੋ ਕੇ ਆਖਿਆ ਆਇਓ ਮੇਰਾ ਅੱਲਾ ਰਾਸੀ ਬਾਬਾ ਆਇਓ ਮੇਰਾ ਤਸਾ ਬਾਬਾ ਤੇ ਸਜਾਦ ਬਾਬਾ ਜਾਨ ਰੋਇਆ ਤੇ ਅਲੀ ਦੀਆਂ ਧੀਆਂ ਰੁਨੀਆਂ ਜਦ ਅਲੀ ਦੀਆਂ ਧੀਆਂ ਰੁਨੀਆਂ ਤਾਂ ਸ਼ਾਮ ਹੱਲੀ ਜ਼ਾਲਿਮ ਸਿਪਾਹੀ ਬੁਲਾ ਕੇ ਆਦਾ ਕੌਣ ਪੈ ਰੋਂਦੇ ਨੇ ਜਿਨ੍ਹਾਂ ਦੇ ਰੋਵਣ ਦੇ ਨਾਲ ਸ਼ਾਮ ਪਈ ਹੱਲਦੀ ਏ ਬਾਬਾ ਜਾਨ ਜਿਹੜਾ ਸਿਪਾਹੀ ਤਾਰੁਫ ਕਰੈ ਸੁਣਾਵਾਂ ਸਿਪਾਹੀ ਦੇਖ ਕੇ ਆਦਾ ਉਹ ਪਰਦਾਦਾਰ ਪਈਆਂ ਰੋਂਦੀਆਂ ਨੇ ਜਿਨ੍ਹਾਂ ਦਾ ਇੱਕ ਕੈਦੀ ਰਾਤ ਵਧਾ ਰੋਂਦਾ ਹੈ ਮੈਂ ਸਦਕੇ ਹੋ ਜਾਵਾਂ ਵਨ ਕਹਿਦੇ ਬੁਲਾ ਬਗਜਾਨ ਸਿਪਾਹੀ ਟੁੱਟਦਾ ਹੋਇਆ ਆਇਆ ਉੱਥ ਆਇਆ ਜਿਸ ਜ਼ਿੰਦਾਨ ਦੇ ਦਰਵਾਜ਼ੇ ਤੇ ਪਿਓ ਤੇ ਪੁੱਤਰ ਇਹਨ ਕਰਕੇ ਬੈਠੇ ਨੇ ਮੈਂ ਸਦਕੇ ਹੋ ਜਾਵਾਂ ਸਿਪਾਹੀ ਆ ਕੇ ਬਾਬਾ ਜ਼ੰਜੀਰ ਹਲਾਏ ਜ਼ੰਜੀਰਾਂ ਦਾ ਹਲਣਾ ਹਾ ਗਰੀਬ ਦੀ ਅੱਖ ਖੁੱਲੀਏ ਵਹਿਣ ਕਰਕੇ ਆਦਾ ਜ਼ਾਲਿਮਾ ਮੇਰਾ ਨਾਂ ਨਾ ਵੀ ਆਉਂਦਾ ਮੈਂ ਕਹਿਦੀ ਜਸਦੇ ਹਾਂ ਮੇਰੇ ਜ਼ੰਜੀਰ ਹਲੈ ਨਹੀਂ ਮੇਰੇ ਜ਼ਖਮ ਦੁੱਖ ਹੈ ਨਹੀਂ ਸਯਦ ਦੇ ਜ਼ਖਮਾਂ ਦੀ ਖੈਰ ਹੈ ਮੇਰਾ ਸੰਗਤੀ ਜਗਈ ਬਾਬਾ ਜਾਨ ਸੰਗਤੀ ਕੌਣ ਹੈ ਪਿਓ ਪੁੱਤਰਾਂ ਦੀ ਮਜਬੂਰੀ ਆਖਾਂ ਜਾਂ ਮੁਹੱਬਤ ਆਖਾਂ ਬਾਬਾ ਜਾਨ ਇਤਨੇ ਮਜਬੂਰ ਹਨ ਪਿਓ ਉੱਠਿਆ ਤਾਂ ਪੁੱਤਰ ਕੋ ਉੱਠਣਾ ਪਾਉਂਦਾ ਹੈ ਪਿਓ ਬਾਹਰੇ ਹਾ ਤਾਂ ਪੁੱਤਰ ਨੂੰ ਭਾਵਣਾ ਪਾਉਂਦਾ ਹੈ ਕਿਉਂ ਜਗਈ ਜ਼ਾਲਿਮ ਯਾਦ ਕੀਤੀ ਆਖੜਾ ਦਰਬਾਰ ਚ ਸਜਾਦ ਇਹ ਕੌਣ ਰੋਂਦੀਆਂ ਨੇ ਸਯਦ ਦੇ ਕਹਿੰਦਾ ਕਹਿੰਦਾ ਦੱਸਾਂ ਕੋਈ ਹੀ ਕਰੋਵੇ ਤਾਂ ਦੱਸਾਂ ਜਿਹਦਾ 13 ਸਾਲਾਂ ਦਾ ਹਾਈ ਅਜਾ ਜੀਂਦਾ ਹਾਈ ਤੂੰ ਸਜੀਦੇ ਤੇ ਘੋੜੇ ਭਜਾ ਦਿੱਤੇ ਉਹ ਮਾਂ ਹੀ ਰੋਂਦੀ ਏ ਸਦਕੇ ਭਾਈ ਬਿਸਮਿਲਾ ਕਰਾਂ ਉਹ ਮੈਂ ਸਦਕੇ ਹੋ ਜਾਵਾਂ ਨਹੀਂ ਸਜਾਦ ਬੱਚੀ ਜਿਹੜੀ ਬਾਬਾ ਬਾਬਾ ਕਰਕੇ ਰੋਂਦੀ ਹੈ ਸਯਦ ਤੇ ਮੇਰੀ ਭੈਣ ਸਜਾਦ ਚੁੱਪ ਨਹੀਂ ਕਰਦੀ ਬਦਲਣ ਲਫ਼ਜ਼ ਹੈ ਜੇ ਹਾਈ ਕਰ ਸਕੋ ਤਾਂ ਸਯਦ ਦਾ ਜ਼ਾਲਿਮਾ ਹਾਇਆ ਕਰ ਜੈ 7 ਕਦਮਾਂ ਤੇ ਪਿਓ ਕੁਸਦਾ ਰਿਠਾ ਹੋਵੇ ਮੈਂ ਕਿਵੇਂ ਆਖਾਂ ਜੋ ਚੁੱਪ ਕਰਵਾਂ ਉਹ ਮੈਂ ਸਦਕੇ ਹੋ ਜਾਵਾਂ ਬਿਸਮਿਲਾ ਕਰਾਂ ਸਜਾਦ ਕੋਈ ਤਰੀਕਾ ਬਿਸਮਿਲਾ ਬਾਬੇ ਦੇ ਸਾਰ ਮਿਲ ਵੰਨੇ ਚੁੱਪ ਕਰ ਵੈਸੇ ਧੀਆਂ ਵਾਲੇ ਬੰਦੇ ਬਾਬਾ ਜਾਨ ਨੇ 70 ਸਮਝੇ ਸਨ ਬਾਬਾ ਜਾਨ ਹਾਈ ਜ਼ਾਲਿਮ ਲੇਖ ਕੇ ਆਦੇ ਸਜਾ ਧੀਆਂ ਕੋ ਪਿਓ ਮਿਲ ਵੰਨੇ ਦੁਖੀਆਂ ਧੀਆਂ ਕੋ ਪਿਓ ਮਿਲ ਵੰਨੇ ਉਹਨਾਂ ਦੇ ਦੁੱਖ ਵੱਧ ਵੰਨੇ ਤੂੰ ਆਦੇ ਸਾਰ ਮਿਲ ਵੰਨੇ ਤੇ ਚੁੱਪ ਕਰ ਵੈਸੀ ਸਈਆ ਦਾਦਾ ਤੂੰ ਸਾਰ ਦੇ ਤਾਂ ਸਹੀ ਵੱਧ ਹੋ ਸੀ ਤਰੋ ਸੀ ਬਸ ਬਾਬਾ ਜਾਨ ਸਰ ਮਿਲਾ ਸਜਾਦ ਦੇ ਹੱਥਾਂ ਤੇ ਪਿਓ ਦਾ ਸਰ ਹੈ ਸਜਾਦ ਸੋਚਿਆ ਜੋ ਬਾਬਾ ਮੇਰੇ ਨਾਲ ਬੁਲੇ ਸੀ ਰੁਨਾ ਸਜਾਦ ਰੋ ਕੇ ਆਦੇ ਬਾਬਾ
ਦਾੜੀ ਸਫੈਦ ਹੋ ਗਈ ਆ ਅਜੇ ਬਾਬਾ ਦਾੜੀ ਤਾਂ ਤੁਹਾਡੀ ਵੀ ਲਾਜ਼ੀ ਸਫੈਦ ਹੋ ਥਈ ਆ ਉਹ ਮਾਤਮੀਆ ਦਾ ਦਾਰੋ ਸਿਆ ਦਾ ਦੇ ਸਜਾਦ ਦਾ ਮੁਹਰਮ ਆ ਜੁਮੇ ਦਾ ਦੀ ਆਈ ਮੈਂ ਅਕਬਰ ਦੀ ਲਾ ਚਈ ਆਈ ਮੇਰੀ ਦਾੜੀ ਤਾਂ ਸਫੈਦ ਹੋਈ ਆ ਤੂੰ ਦੱਸਿਆ ਮੁੱਦਾ ਦੇ ਬਾਦ ਪਿਓ ਦਾ ਸਰ ਹਾਂ ਅੱਲਾ ਕਿਆ ਦਇਆ ਸੁਣ ਬਾਬਾ ਡਿੱਠੀ ਮਾਂ ਟੁਰਦੀ ਬਦਮਾਸ਼ਾਂ ਵਿੱਚ ਗਈ ਦਾੜੀ ਰੰਗ ਬਦਲਾ ਅਲਮਾਨ ਅਲਮਾਨ ਭਲਾ ਬਿਸਮਿਲਾ ਕਰਾਂ ਉਹ ਡਿੱਠੀ ਮਾਂ ਟੁਰਦੀ ਬਦਮਾ ਬਦਲਾਏ ਰੋਮਣ ਲਿਆ ਦਾਰੋ ਆਖਰੀ ਵੈਣਾ ਉਹ ਰੋਮਣ ਲਿਆ ਦਾਰੋ ਸਿਆ ਦਾ ਦੇ ਸਜਾਦ ਮੇਰੀ ਮਾਸੂਮਾ ਧੀ ਕਿਨ ਗਈ ਆ ਬਾਬਾ ਵਖਰੀ ਕਹਿ ਦੇ ਜ਼ਿੰਦਾਨ ਦੇ ਦਰਵਾਜ਼ੇ ਤੇ ਆਇਆ ਆ ਸਿਆ ਦਾ ਦੇ ਮਾਸੂਮਾ ਬਾਬਾ ਮਿਲਣ ਆਈ ਆ ਸਜਾਦ ਵੀਰ ਬਾਬੇ ਦਸਲ ਮੇਰੇ ਸੀਨੇ ਉੱਤੇ ਰੱਖ ਜਾ ਮੁੱਦਾ ਦੇ ਬਾਜੋ ਬਾਬੇ ਦਾ ਸਰ ਮਿਲਿਆ ਆ ਹਾਂ ਨਾ ਲਾ ਕੇ ਆਦੀ ਬਾਬਾ ਧੀ ਰੁੱਲ ਗਈ ਆਈ ਵਿੱਚ ਜੰਗਲਾਂ ਦੇ ਇਸਮਤ ਦਾ ਪਾਕ ਨਗੀਨਾ ਉਹ ਸਭ ਛੋਟੀ ਬੰਦ ਪੂਰਾ ਪੜ ਦੇਣਾ ਵੈਣ ਕਰਕੇ ਆਦੀ ਮੈਂ ਤੂੰ ਮਿੱਟੀਆਂ ਤੇ ਨਹੀਂ ਨਿੰਦਰਿਆਂ ਦੀ ਨਹੀਂ ਲਭਦਾ ਤੇਰਾ ਸੀਨਾ ਮਾਤਮਿਆਂ ਦਾ ਦਾਰੋ ਜੇ ਵੈਣ ਕਰੋ ਤਾਂ ਅਗਲੀ ਸਤਰ ਜੀ ਬਾਬਾ ਬਿਸਮਿਲਾ ਵੈਣ ਕਰਕੇ ਆਦੀ ਮੈਂ ਤੂੰ ਮਿੱਟੀਆਂ ਤੇ ਤੇਰਾ ਸੀਨਾ ਉਜੜੇ ਈਦ ਦਰੀ ਮੈਂ ਪਾਤੇ ਹਨ ਦੁਰ ਲੁੱਟ ਗਈ ਸ਼ਮੇ ਛੱਬੀ ਨਵੰਬਰ ਚੱਕ ਨੰਬਰ 54 ਅਜ਼ੀਮ ਆਲਾ ਸਲਾਨਾ ਮਜਲਿਸ ਅਜ਼ਾਦ ਜ਼ਾਕਿਰ ਸੈਯਦ ਸਾਜਦ ਬੁਖਾਰੀ ਸੇ ਨਿਕਲ ਹਸਨ ਸ਼ਾਨੋ ਤੱਕ ਸੇ ਜ਼ੁਰੀਅਤ ਇਮਰਾਨ ਸਰਾਜ਼ੀ ਨੁਸਰਤ ਅਬਾਸ ਖਾਨ ਚਾੜੀਓ ਸੇ ਮੁਰਤਜ਼ਾ ਸ਼ਿਕਸ਼ਾ ਲੋਟੀ